ਅੱਜ ਜੀ ਆਪਾਂ ਰਾਵਣ ਬਣਾਵਾਂਗੇ। ਰਾਵਣ ਬਣਾਉਣ ਵਾਸਤੇ ਰਾਵਣ ਦੀ ਪੋਸ਼ਾਕ ਚਾਹੀਦੀ ਹੈ। ਵਾਈਟ ਸ਼ੀਟ, ਬਰਾਊਨ ਸ਼ੀਟ, 골ਡਨ ਸ਼ੀਟ, ਚਾਰਟ ਪੇਪਰ, ਬਰਥਡੇ ਕੈਪ, 2 ਕੈਪ ਲਈਆਂ ਆਪਾਂ ਕਟਿੰਗ ਕਰਕੇ, ਇੱਕ ਵੱਡੀ ਇੱਕ ਥੋੜੀ ਜਿਹੀ ਛੋਟੀ, ਫੈਵੀਕੋਲ, ਕਟਰ, ਸਟੈਪਲਰ, 골ਡਨ ਟੇਪ, ਮਾਰਕਰ।
ਜੀ ਰਾਵਣ ਤਿਆਰ ਹੈ। ਬੱਚਿਆਂ ਦੀ ਇੱਛਾ ਸੀ ਕਿ ਅੱਜ ਦੁਸ਼ਹਿਰਾ ਹੈ ਅਤੇ ਦੁਸ਼ਹਿਰੇ 'ਤੇ ਆਪਾਂ ਰਾਵਣ ਬਣਾਈਏ। ਅਤੇ ਅੱਜ ਅਸੀਂ ਸਵੇਰੇ 11 ਵਜੇ ਦੇ ਲੱਗੇ ਸੀ ਰਾਵਣ ਬਣਾਉਣ। 3 ਵਜੇ ਤਾਈਂ ਕੰਪਲੀਟ ਹੋ ਗਿਆ ਸੀ ਆਪਣਾ। ਅਤੇ ਬੱਚੇ ਬਹੁਤ ਖੁਸ਼ ਹੈ। ਤੁਹਾਨੂੰ ਰਾਵਣ ਕਿਹੋ ਜਿਹਾ ਲੱਗਿਆ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ।